नमस्कार, इस वक्त हम खड़े हैं चंडीगढ़ नगर निगम के वार्ड नंबर एक में। वार्ड नंबर एक जिसकी पार्षद हैं जसविंदर कौर, जो कि आम आदमी पार्टी से हैं, और ये वार्ड कैम्पवाला, खुड्डा लीशेर, खुड्डा लोहरा, खुड्डा जस्सू को मिलाकर बनाया गया है। ये गांव चंडीगढ़ पेरिफेरी में पड़ते हैं, जो नॉन सेक्टोरियल एरिया आता है, और उसमें ये खाली चार गांव ही नहीं, चंडीगढ़ नॉन सेक्टोरियल एरिया जो है उसमें 27 गांव पड़ते हैं, और इस वार्ड की आबादी लगभग करीब होगी 40,000 से ऊपर है, लेकिन रजिस्टर्ड वोटर जो है वो 20,000 हैं। अभी हम चलते हैं वार्ड में और मिलते हैं वार्ड वासियों से, जानते हैं उसके पार्षद कैसा काम कर रहे हैं और वार्ड में क्या कमियां हैं जो नगर निगम की अनदेखी से रह गई हैं, और क्या खूबियां हैं जो पार्षद के द्वारा की गई हैं, कितने प्रतिशत लोग वार्ड के काउंसलर से खुश हैं और कितने नाखुश हैं, ये सब हम आपको जानकारी देते हैं। ये वार्ड नंबर एक का गांव कैम्पवाला में पड़ने वाला अमृत सरोवर है, जो कभी बनाया गया होगा तो काफ़ी करोड़ों रुपए खर्च करके बनाया होगा मेरे हिसाब से, लेकिन आज इसकी हालत देखने वाली है। आप देख सकते हैं इस तरफ नीचे किस तरह काई जमी हुई है, जो बरसात का मौसम है, प्रॉपर इसकी पहले सफाई होनी चाहिए थी, लेकिन इसमें इतनी गाद है, इतना गंद है, जो कि बीमारियों का घर है, जैसे आजकल जो मलेरिया, चिकनगुनिया और हैजा जैसी बीमारियाँ इन्हीं कारणों से पनपती हैं। मेरे साथ हैं अभी वार्ड में रहने वाले जसपाल सिंह जी, और जसपाल सिंह जी से बात करते हैं हम कि प्रशासन की तरफ से क्या कोई ऐसी कमी है जो वार्ड वालों से बार बार डिमांड की जा रही हो और प्रशासन से पूरा ना कर पा रहा हो। नमस्कार जसपाल सिंह जी। नमस्कार जसपाल जी, आपका जो वार्ड है काफ़ी साफ सुथरा हमने देखा है, अप्रिशिएट करना पड़ेगा इस चीज़ को, तो आप क्या सोचते हैं इस चीज़ में, क्या प्रशासन की तरफ से कोई ऐसी चीज़ हो जो यहाँ पे अभी ना हो और जिसकी वार्ड में डिमांड हो, कोई ऐसी चीज है, कोई कमी जो बताइए कृपया हमें दर्शकों को। कम्युनिटी सेंटर की है। कम्युनिटी सेंटर की है। कम्युनिटी सेंटर होना चाहिए। अच्छा, कम्युनिटी सेंटर यहाँ पे कोई नहीं है सर? नहीं, कम्युनिटी सेंटर नहीं है। तो आपने जो फंक्शन होता है कोई भी, हाँ जी, स्टेडियम में करना पड़ता है। स्टेडियम में करना पड़ता है, साथ में जाके स्टेडियम है, डिस्पेंसरी के पीछे। चलो ठीक है, तो आपने काउंसलर को कंप्लेंट की कभी इसकी? यहाँ नहीं, कंप्लेंट तो नहीं हमने की थी कभी भी। अच्छा जी, चलो ਸੀਵਰ ਪੈ ਗਏ, ਵਾਟਰ ਸਪਲਾਈ ਦੇ ਪੈ ਗਏ, ਸਟੋਮ ਵਾਟਰ ਦੇ ਪੈ ਗਏ, ਇਹ ਤਾਂ ਹੋ ਗਿਆ ਕੰਮ, ਬਾਕੀ ਕ੍ਰਿਮੀਨੇਸ਼ਨ ਬਣਾਉਣ ਦਾ
ਉਹ ਵੀ ਕੰਮ ਕਰਵਾਏ ਆ। ਕ੍ਰਿਮੀਨੇਸ਼ਨ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਅਤੇ ਅਸੀਂ ਆਪਾਂ ਆ ਕੇ ਪਹਿਲਾਂ ਜਿਹੜੀ ਜਿਹੜੀ ਹਾਲਤ ਜਿਹਦੀ ਦੀ ਖਰਾਬ ਸੀ ਉਹ ਦੇਖੇ ਹੈ। ਅਤੇ ਬਾਕੀ ਸਕੂਲਾਂ ਦਾ ਕੰਮ ਹੈ, ਸਕੂਲਾਂ ਦੇ ਵਿੱਚ ਬਿਲਡਿੰਗ ਮੇਰੇ ਕੈਮ ਵਾਲੇ ਦੇ ਵਿੱਚ ਇੱਕ ਬਿਲਡਿੰਗ ਤਾਂ ਵੈਸੇ ਹੀ ਅਜੇ ਯੂਜ਼ 'ਚ ਨਹੀਂ ਆ ਰਹੀ, ਬਣੀ ਹੋਈ ਨੂੰ ਕਾਫੀ ਟਾਈਮ ਹੋ ਗਿਆ ਤਾਂ ਸਟੇਅ ਲੱਗੀ ਵੀ ਹੈ, ਉਹਦੀ ਵੀ ਅਜੇ ਕੋਈ ਹਾਲਤ 'ਚ ਕੋਈ ਸੁਧਾਰ ਨਹੀਂ ਆਇਆ ਕਿਉਂਕਿ ਪ੍ਰਸ਼ਾਸਨ ਸੁਣ ਨਹੀਂ ਰਿਹਾ। ਅਤੇ ਬਾਕੀ ਟੀਚਰਸ ਦੀ ਬਹੁਤ ਪ੍ਰੋਬਲਮ ਹੈ ਮੇਰੇ ਵਾਰਡ ਦੇ ਵਿੱਚ। ਹਾਂ ਮੈਡਮ, ਅਸੀਂ ਵੀ ਗਏ ਸੀਗੇ ਅਤੇ ਅਸੀਂ ਉੱਥੇ ਦੇਖਿਆ ਕਈ ਸਬਜੈਕਟ ਦੇ ਟੀਚਰ ਹੀ ਨਹੀਂ ਹੈਗੇ ਸਕੂਲ ਦੇ ਵਿੱਚ, ਅਤੇ ਉਹਦੇ ਬਾਰੇ ਤੁਸੀਂ ਲਿਖ ਕੇ ਦਿੱਤਾ ਜੀ ਪ੍ਰਸ਼ਾਸਨ ਨੂੰ? ਪ੍ਰਸ਼ਾਸਨ ਨੂੰ ਅਸੀਂ ਲਿਖ ਕੇ ਵੀ ਦਿੱਤਾ, ਬਕਾਇਦਾ ਅਸੀਂ ਮਿਲ ਕੇ ਵੀ ਆਏ ਹਾਂ, ਪਰ ਉਸ ਟਾਈਮ ਸਾਨੂੰ ਇਹੀ ਕਿਹਾ ਤਾ ਕਿ ਹਾਂ ਟੀਚਰਸ ਅਸੀਂ ਕਰ ਰਹੇ ਹਾਂ ਅੱਗੇ, ਕਿਉਂਕਿ ਜੋ ਟੀਚਰ ਟੈਂਥ ਦੇ ਵਿੱਚ ਸਬਜੈਕਟ ਚਾਹੀਦੇ ਹੈ ਉਹਨਾਂ ਨੂੰ 6 ਜਾਂ 5 ਦਾ ਟੀਚਰ ਨਹੀਂ ਪੜ੍ਹਾ ਸਕਦਾ। ਬੱਚਿਆਂ ਨਾਲ ਮੈਂ ਮਿਲ ਕੇ ਵੀ ਗੱਲਬਾਤ ਵੀ ਕੀਤੀ ਸੀ, ਸਾਡੇ ਨਾਲ ਸਾਡੇ ਮੈਡਮ ਵੀ ਅਤੇ ਸੁਖਰਾਜ ਸੰਧੂ 2 ਨੰਬਰ ਵਾਰਡ ਤੋਂ ਇਲੈਕਸ਼ਨ ਲੜੇ ਅਤੇ ਮੇਰੇ ਨਾਲ ਉਹ ਵੀ ਵਿਚਾਰੇ ਬਹੁਤ ਜ਼ਿਆਦਾ ਘੁੰਮੇ ਹੈ, ਪਰ ਉਹਨਾਂ ਨੇ ਬਿਲਕੁਲ ਵੀ ਸੁਣਾਈ ਨਹੀਂ ਕਰੀ ਹੈਗੀ ਉਸ ਟਾਈਮ ਵੀ। ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਤਾਂ ਪਰ ਨਹੀਂ। ਅੱਛਾ ਮੈਡਮ, ਕੁਛ ਨਾ ਪਿੰਡ 'ਚੋਂ ਪਤਾ ਲੱਗਿਆ ਸਾਨੂੰ, ਜਿਹੜੇ ਕ੍ਰਿਮੇਸ਼ਨ ਗਰਾਊਂਡ ਦੇ ਵਿੱਚ ਪਾਣੀ ਦੀ ਟੈਂਕੀ ਹੈ ਜੋ ਸੰਸਕਾਰ ਕਰਨ ਤੋਂ ਬਾਅਦ ਆਪਣਾ ਮੂੰਹ ਹੱਥ ਧੋਂਦੇ ਲੋਕ, ਉਹ ਪਾਣੀ ਸਮਟਾਈਮਸ ਉਹ ਭਰੀ ਹੋਈ ਹੁੰਦੀ ਹੈ, ਕਈ ਵਾਰੀ ਖਾਲੀ ਹੁੰਦੀ ਹੈ, ਉਹਦਾ ਕਾਰਨ ਅਸੀਂ ਪਤਾ ਕੀਤਾ ਅਤੇ ਪਤਾ ਲੱਗਿਆ ਕਿ ਜੋ ਸਰਕਾਰੀ ਪਾਈਪਲਾਈਨ ਜਾ ਰਹੀ ਹੈਗੀ ਹੈ ਕ੍ਰਿਮੇਸ਼ਨ ਗਰਾਊਂਡ ਵਾਸਤੇ, ਉਦੋਂ ਕੁਛ ਪਿੰਡ ਦੇ ਲੋਕਾਂ ਨੇ ਆਪ ਜ਼ਬਰਦਸਤੀ ਪ੍ਰਾਈਵੇਟ ਕਨੈਕਸ਼ਨ ਲਗਾਏ ਹੋਏ ਆਪਣੇ ਕਰਕੇ, ਅਤੇ ਇਹਦੇ ਬਾਰੇ ਕੁਛ ਤੁਸੀਂ ਦੱਸੋ ਕਿਸ ਤਰ੍ਹਾਂ ਰੋਕਿਆ ਜਾ ਸਕਦਾ, ਕੀ ਕੀਤਾ ਜਾ ਸਕਦਾ ਜੀ? ਦੇਖੋ ਇਹਦੇ ਵਿੱਚ ਬਾਹਰ ਜੋ ਰੈੱਡ ਲਾਈਨ ਦੇ ਬਾਹਰ ਹੈ ਉਹਨਾਂ ਨੂੰ ਕਨੈਕਸ਼ਨ ਨਹੀਂ ਮਿਲ ਰਹੇ ਲੋਕਾਂ ਨੂੰ ਜੀ, ਜਦਕਿ ਹਾਊਸ ਦੇ ਵਿੱਚ ਵੀ ਅਸੀਂ ਕਾਫੀ ਵਾਰੀ ਮੁੱਦਾ ਚੱਕ ਲਿਆ ਕਿ ਸਾਡੀ ਅੱਧੇ ਤੋਂ ਜ਼ਿਆਦਾ ਆਬਾਦੀ ਬਾਹਰ ਹੈ ਰੈੱਡ ਲਾਈਨ ਤੋਂ ਬਾਹਰ। ਫਿਰ ਹੁਣ ਲੋਕਾਂ ਨੇ ਦੇਖੋ ਕ੍ਰਿਮੀਨੇਸ਼ਨ ਗਰਾਊਂਡ ਦੇ ਵਿੱਚ ਪੈਪ ਜਾ ਰਹੀ ਹੈ, ਪਰ ਉਹ ਲੋਕ ਯੂਜ਼ ਤਾਂ ਕਰਨਗੇ, ਪਾਣੀ ਤਾਂ ਉਹਨਾਂ ਨੇ ਕਿਤੇ ਤਾਂ ਪੀਣਾ ਹੀ ਹੈ, ਪਰ ਅਸੀਂ ਵੀ ਉਹਨਾਂ ਨੂੰ ਕਿਆ ਹੀ ਕਹਿ ਸਕਦੇ ਹਾਂ, ਕੰਪਲੇਂਟ ਕਰਾਂਗੇ ਤਾਂ ਫਿਰ ਪਾਣੀ ਤੋਂ ਬਿਨਾਂ ਉਹ ਵੀ ਵਿਚਾਰੇ ਕਿੱਥੇ ਜਾਣਗੇ, ਫਿਰ ਪਾਣੀ ਤਾਂ ਸਭ ਤੋਂ ਜ਼ਰੂਰੀ ਹੈ ਜੀ। ਜੀ, ਅਤੇ ਹੁਣ ਇਸ ਸਾਲ ਦਾ ਕੀ ਏਜੰਡਾ ਹੈ, ਜਿਹੜੇ ਪੈਂਡਿੰਗ ਕੰਮ ਹੋਰ ਕੀ ਕਰ ਰਹੇ ਹੋ ਪਿੰਡ ਵਾਸਤੇ, ਆਪਣੇ ਵਾਰਡ ਵਾਸਤੇ? ਸੋਰੀ, ਵਾਰਡ ਵਾਸਤੇ ਮੇਰਾ ਸਭ ਤੋਂ ਮੇਨ ਹੈ ਕਿ ਮੇਰੇ ਵਾਰਡ ਦੇ ਵਿੱਚੋਂ ਕਮਿਊਨਿਟੀ ਸੈਂਟਰ ਕੋਈ ਨਹੀਂ ਹੈ। ਮੇਰਾ ਮੇਨ ਇਹੀ ਹੈ ਕਿ ਇਸ ਟਰਮ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਅਸੀਂ, ਮੈਂ MP ਸਾਹਿਬ ਨੂੰ ਵੀ ਕਿਹਾ ਸਾਡੇ ਨੂੰ ਕਿ ਇੱਕ ਕਮਿਊਨਿਟੀ ਸੈਂਟਰ ਖੁੱਡਾ ਲਈ ਸ਼ੇਰ ਔਰ ਕੈਮ ਵਾਲੇ ਦੇ ਵਿੱਚ ਹੋ ਜਾਵੇ, ਇੱਕ ਹੋ ਜਾਵੇ ਉੱਧਰ ਖੁੱਡਾ ਲਾਹੌਰਾ ਅਤੇ ਜੱਸੂ ਉਹਨਾਂ ਦੇ ਵਿੱਚ, ਜ਼ਿਆਦਾ ਨਹੀਂ ਦੇ ਸਕਦੇ ਤਾਂ ਇੱਕ ਇੱਕ ਤਾਂ ਹੋਣਾ ਚਾਹੀਦਾ। ਸਟੇਡੀਅਮ ਹੈ ਸਾਡਾ, ਸਟੇਡੀਅਮ ਖੁੱਡਾ ਲਈ ਸ਼ੇਰ ਦੇ ਮੈਂ ਲੈਟਰ ਵੀ ਦਿੱਤੇ ਹੋਏ ਹੈ, ਔਰ ਬੱਚਿਆਂ ਨੂੰ ਖੇਡਣ ਵਾਸਤੇ ਪਲੇ ਗਰਾਊਂਡ ਵਗੈਰਾ ਵੀ ਕੁਛ ਵੀ ਨਹੀਂ ਹੈਗਾ। ਮੇਨ ਮੋਟਿਵ ਇਹੀ ਹੈ ਕਿ ਸਟੇਡੀਅਮ ਔਰ ਕਮਿਊਨਿਟੀ ਸੈਂਟਰ ਦਾ ਸਾਡਾ ਮੇਨ ਹੈ। ਅਸੀਂ ਜਿਹੜਾ ਜਿੱਦਾਂ ਲੋਕਾਂ ਦੇ ਹੁਣ ਮੈਰਿਜਾਂ ਦਾ ਸੀਜ਼ਨ ਸਟਾਰਟ ਹੋ ਜਾਣਾ, ਅਸੀਂ ਇਹ ਮੈਰਿਜਾਂ ਸਟੇਡੀਅਮ ਦੇ ਵਿੱਚ ਕਰਦੇ ਹਾਂ। ਸਟੇਡੀਅਮ ਬਹੁਤ ਨੀਵਾਂ ਹੈ ਅਤੇ ਉਹਦੇ ਵਿੱਚ ਜਦੋਂ ਕਿ ਬਰਸਾਤਾਂ ਦਾ ਮੌਸਮ ਹੈਗਾ, ਪਾਣੀ ਭਰ ਜਾਂਦਾ, ਖੱਡੇ ਹੋ ਜਾਂਦੇ ਹੈ, ਅਤੇ ਲੋਕ ਜਿਹੜੇ ਹੁੰਦੇ ਆ ਵਿਚਾਰੇ, ਕਈ ਵਾਰੀ ਬਾਰਿਸ਼ ਵਿਆਹ ਦੇ ਵਿੱਚ ਜਿੱਦਾਂ ਸੀਜ਼ਨ ਜ਼ਿਆਦਾ ਹੁੰਦਾ ਬਾਰਿਸ਼ ਵੀ ਆ ਜਾਂਦੀ ਹੈ, ਫਿਰ ਉਹਨਾਂ ਨੂੰ ਖਾਣੇ ਦੀ ਪਲੇਟਾਂ ਚੱਕ ਕੇ ਇੱਧਰ ਉੱਧਰ ਭੱਜਣਾ ਪੈਂਦਾ। ਇਹ ਸਭ ਤੋਂ ਬੜੀ ਰਿਕੁਐਸਟ ਹੀ ਹੈ, ਅਸੀਂ ਪ੍ਰਸ਼ਾਸਨ ਨੂੰ ਕਰ ਸਕਦੇ ਹਾਂ, MC ਨੂੰ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਉਹ ਸਾਰੇ ਕੀਤੀ ਕਮਿਊਨਿਟੀ ਸੈਂਟਰ ਹੈਗੇ ਆ, ਤਾਂ ਪਲੀਜ਼ ਸਾਨੂੰ ਵੀ ਇੱਕ ਕਮਿਊਨਿਟੀ ਸੈਂਟਰ ਪ੍ਰੋਵਾਈਡ ਕਰਵਾ ਦਿਓ ਆਪ।